ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਰਾਗ ਮਹੱਲਾ ਪੰਜਵਾ, ਛੰਤ ਇੱਕ ਓਅੰਕਾਰ, ਸਤਿਗੁਰ ਪ੍ਰਸਾਦ। ਮਨ ਪਿਆਰਿਆ ਜੀਉ ਮਿੱਤਰਾ, ਗੋਬਿੰਦ ਨਾਮ ਸੰਭਾਲੇ। ਮਨ ਪਿਆਰਿਆ ਜੀ ਮਿੱਤਰਾ, ਹਰ ਨਿਭੈ ਤੇਰਾ ਨਾਲੇ। ਸੰਗ ਸਹਾਈ ਹਰ ਨਾਮ ਧਿਆਈ, ਬਿਰਥਾ ਕੋਇ ਨਾ ਜਾਏ। ਮਨ ਚਿੰਦੇ ਸੇਈ ਫਲ ਪਾਵਹਿ, ਚਰਨ ਕਮਲ ਚਿੱਤ ਲਾਏ। ਜਲ ਥਲ ਪੂਰ ਰਹਿਆ ਬਨਵਾਰੀ, ਘਟ ਘਟ ਨਦਰ ਨਿਹਾਲੇ। ਨਾਨਕ ਸਿੱਖ ਦੇ ਮਨ ਪ੍ਰੀਤਮ, ਸਾਧ ਸੰਗ ਭ੍ਰਮ ਜਾਲੇ। ਨਾਨਕ ਪਤ ਯਮਕ ਲਾਦਨੀ ਹੈ, ਨਾਨਕ ਸਿੱਖ ਦੇ ਮਨ ਪ੍ਰੀਤਮ, ਸਾਧ ਸੰਗ ਭ੍ਰਮ ਜਾਲੇ। ਮਨ ਪਿਆਰਿਆ ਜੀ ਮਿੱਤਰਾ, ਹਰ ਬਿਨ ਝੂਠ ਪਸਾਰੇ। ਮਨ ਪਿਆਰਿਆ ਜੀ ਮਿੱਤਰਾ, ਬਿਖ ਸਾਗਰ ਸੰਸਾਰੇ। ਚਰਨ ਕਮਲ ਕਰ ਬੋਹਿਤ ਕਰਤੇ, ਸਹਿਸਾ ਦੁਖ ਵਿਆਪੈ। ਸਹਿਸਾ ਦੁਖ ਨਾ ਵਿਆਪੈ, ਸਹਿਸਾ ਦੁਖ ਨਾ ਵਿਆਪੈ। ਗੁਰਪੂਰਾ ਭੇਟੈ ਵਡਭਾਗੀ, ਆਠ ਪਹਿਰ ਪ੍ਰਭ ਜਾਪੈ। ਆਦ ਜੁਗਾਦੀ ਸੇਵਕ ਸਵਾਮੀ, ਆਦ ਜੁਗਾਦੀ ਸੇਵਕ ਸਵਾਮੀ, ਆਦ ਜੁਗਾਦੀ ਸੇਵਕ ਸਵਾਮੀ। ਭਗਤਾ ਨਾਮ ਆਧਾਰੇ, ਨਾਨਕ ਸਿੱਖ ਦੇ ਮਨ ਪ੍ਰੀਤਮ, ਬਿਨ ਹਰ ਝੂਠ ਪਸਾਰੇ। ਮਨ ਪਿਆਰਿਆ ਜੀਉ ਮਿੱਤਰਾ, ਹਰ ਲੱਦੇ ਖੇਪ ਸਵੱਲੀ। ਲੱਦੇ ਨੀ ਕਹਿਣਾ, ਧੱਦੇ ਨਾਲ ਲੱਦੇ, ਦੱਦੇ ਨਾਲ ਲੱਦੇ, ਹਰ ਲੱਦੇ ਖੇਪ ਸਵੱਲੀ ਉਚਾਰਨ ਕਰਨਾ, ਇਸ ਨੂੰ ਸਵਲੀ ਨੀ ਕਹਿ ਦੇਣਾ ਹੈ। ਮਨ ਪਿਆਰਿਆ ਜੀਉ ਮਿੱਤਰਾ, ਹਰ ਲੱਦੇ ਖੇਪ ਸਵੱਲੀ। ਮਨ ਪਿਆਰਿਆ ਜੀਉ ਮਿੱਤਰਾ, ਹਰ ਦਰ ਨਿਹਚਲ ਮੱਲੀ। ਇਹ ਵੀ ਮੱਲੀ ਵੀ ਪਦ ਜਿਹੜਾ ਕੱਸ ਕੇ ਉਚਾਰਨ ਕਰਨਾ। ਹਰ ਦਰ ਸੇਵੇ ਅਲਖ ਅਭੇਵੇ, ਨਿਹਚਲ ਆਸਣ ਪਾਇਆ। ਤਹ ਜਨਮ ਨਾ ਮਰਨ ਨਾ ਆਵਣ ਜਾਣਾ। ਹਾਂ, ਇਹ ਵਿਸਰਾਮ ਧਿਆਨ ਨਾਲ ਲਾਉਣਾ। ਤਹ ਇੱਥੇ ਯਮਕ ਲਾ ਦੇਣੀ ਹੈ, ਤਹ ਜਨਮ ਨਾ ਮਰਨ ਇੱਥੇ ਠਮਕ ਲਾ ਦੇਣੀ ਹੈ, ਨਾ ਆਵਣ ਜਾਣਾ ਇੱਥੇ ਵਿਸਰਾਮ ਲਾਉਣਾ। ਤਹ ਜਨਮ ਨਾ ਮਰਨ ਨਾ ਆਵਣ ਜਾਣਾ, ਸੰਸਾ ਦੁਖ ਮਿਟਾਇਆ। ਚਿੱਤਰ ਗੁਪਤ ਕਾ ਕਾਗਦ ਫਾਰਿਆ, ਚਿੱਤਰ ਗੁਪਤ ਕਾ ਕਾਗਦ ਫਾਰਿਆ, ਚਿੱਤਰ ਗੁਪਤ ਕਾ ਕਾਗਦ ਫਾਰਿਆ। ਜਮ ਦੂਤਾ ਕਛੂ ਨਾ ਚੱਲੀ। ਹਾਂ, ਇਹ ਚੱਲੀ ਨੀ ਕਹਿਣਾ, ਥੋੜਾ ਜਾ ਕੱਸ ਕੇ ਬੋਲਣਾ। ਜਮ ਦੂਤਾ ਕਛੂ ਨਾ ਚੱਲੀ। ਨਾਨਕ ਸਿੱਖ ਦੇ ਮਨ ਪ੍ਰੀਤਮ, ਹਰ ਲੱਦੇ ਖੇਪ ਸਵੱਲੀ। ਮਨ ਪਿਆਰਿਆ ਜੀਉ ਮਿੱਤਰਾ, ਕਰ ਸੰਤਾ ਸੰਗ ਨਿਵਾਸੋ। ਮਨ ਪਿਆਰਿਆ ਜੀਉ ਮਿੱਤਰਾ, ਹਰ ਨਾਮ ਜਪਤ ਪਰਗਾਸੋ। ਸਿਮਰ ਸਵਾਮੀ ਸੁਖ ਹਗਾਮੀ, ਇੱਛ ਸਗਲੀ ਪੁੰਨੀਆ। ਪੁਰਬੇ ਕਮਾਏ ਸ੍ਰੀ ਰੰਗ ਪਾਏ, ਹਰ ਮਿਲੇ ਚਿਰੀ ਵਿਛੁੰਨਿਆ। ਅੰਤਰ ਬਾਹਰ ਸਰਬੱਤ ਰਵਿਆ। ਇਹਨੂੰ ਸਰਬਤ ਨੀ ਕਹਿ ਦੇਣਾ, ਇਹਨੂੰ ਸਰਬੱਤ ਉਚਾਰਨ ਕਰਨਾ ਹੈ। ਅੰਤਰ ਬਾਹਰ ਸਰਬੱਤ ਰਵਿਆ। ਮਨ ਉਪਜਿਆ ਵਿਸਵਾਸੋ, ਇਹ ਵਿਸਵਾਸੋ ਵਾਵੇ ਨਾਲ ਨੀ ਕਹਿਣਾ, ਵਿਸਵਾਸੋ ਕਹਿਣਾ।
ਐੜੇ ਨਾਲ ਜਿਹੜਾ ਪਾਠ ਹੈ ਨਾ ਇਹ ਸ਼ੁੱਧ ਹੈ, ਯਾਨੀ ਮੁੱਖ ਪਾਠ ਹੈ। ਦੂਸਰਾ ਵਿਸਵਾਸੋ ਵੀ ਆ ਜਾਂਦਾ, ਪਰ ਮੁੱਖ ਪਾਠ ਐੜੇ ਨਾਲ ਹੀ ਹੈ। ਅੰਤਰ ਬਾਹਰ ਸਰਬੱਤ ਰਵਿਆ, ਮਨ ਉਪਜਿਆ ਵਿਸਵਾਸੋ, ਨਾਨਕ ਸਿੱਖ ਦੇ ਮਨ ਪ੍ਰੀਤਮ, ਕਰ ਸੰਤਾ ਸੰਗ ਨਿਵਾਸੋ, ਮਨ ਪਿਆਰਿਆ ਜੀਵ ਮਿੱਤਰਾ, ਹਰ ਪ੍ਰੇਮ ਭਗਤ ਮਨ ਲੀਨਾ। ਲੀਨਾ ਪੋਲਾ ਹੀ ਉਚਾਰਨ ਕਰਨਾ, ਹਰ ਪ੍ਰੇਮ ਭਗਤ ਮਨ ਲੀਨਾ। ਮਨ ਪਿਆਰਿਆ ਜੀਵ ਮਿੱਤਰਾ, ਹਰ ਜਲ ਮਿਲ ਜੀਵੇ ਮੀਨਾ, ਹਰ ਪੀ ਆਗਾਨੇ ਅੰਮ੍ਰਿਤ ਬਾਨੇ, ਸਰਬ ਸੁਖਾ ਮਨ ਉੱਠੇ। ਸਰਬ ਉਚਾਰਨ ਕਰਨਾ, ਹੇਠਾਂ ਰਾਰਾ ਸਰਬ ਨੀ ਕਹਿਣਾ, ਸਰਬ ਸੁਖਾ ਮਨ ਉੱਠੇ। ਸ੍ਰੀ ਧਰ ਪਾਏ ਮੰਗਲ ਗਾਏ, ਇੱਛ ਪੁੰਨੀ ਸਤਗੁਰ ਤੁੱਠੇ। ਇਹ ਵੀ ਸ੍ਰੀ ਧਰ ਨੀ ਕਹਿਣਾ, ਹੇਠਾਂ ਰਾਰਾ ਹੈ। ਸ੍ਰੀ ਧਰ ਪਾਏ ਮੰਗਲ ਗਾਏ, ਇੱਛ ਪੁੰਨੀ ਸਤਗੁਰ ਤੁੱਠੇ। ਲੜ ਲੀਨੇ ਲਾਏ ਨੌ ਨਿਧ ਪਾਏ, ਨਾਵ ਸਰਬਸ ਠਾਕੁਰ ਦੀਨਾ, ਨਾਨਕ ਸਿੱਖ ਸਰਬਸ ਨੀ ਕਹਿਣਾ, ਸਰਬਸ ਇਸੇ ਤਰ੍ਹਾਂ ਹੀ ਉਚਾਰਨ ਕਰਨਾ, ਨਾਵ ਸਰਬਸ ਠਾਕੁਰ ਦੀਨਾ। ਨਾਨਕ ਸਿੱਖ ਸੰਤ ਸਮਝਾਈ, ਹਰ ਪ੍ਰੇਮ ਭਗਤ ਮਨ ਲੀਨਾ। ਸ੍ਰੀ ਰਾਗ ਕੇ ਛੰਤ ਮਹੱਲਾ ਪੰਜਵਾ, ਇੱਕ ਓਅੰਕਾਰ ਸਤਗੁਰ ਪ੍ਰਸਾਦ ਦੱਖਣਾ। ਇਸੇ ਤਰ੍ਹਾਂ ਉਚਾਰਨ ਕਰਨਾ, ਸ੍ਰੀ ਰਾਗ ਕੇ ਛੰਤ, ਇੱਥੇ ਠਮਕ ਲਾ ਦੇਣੀ ਹੈ, ਛੰਤ ਮਹੱਲਾ ਪੰਜਵਾ ਨਹੀਂ ਕਹਿਣਾ, ਸ੍ਰੀ ਰਾਗ ਕੇ ਛੰਤ ਮਹੱਲਾ ਪੰਜਵਾ, ਇੱਕ ਓਅੰਕਾਰ ਸਤਗੁਰ ਪ੍ਰਸਾਦ। ਅੱਗੇ ਉਚਾਰਨ ਕਰਨਾ ਡੱਖਣਾ, ਕੱਸ ਕੇ ਉਚਾਰਨ ਕਰਨਾ ਡੱਖਣਾ, ਨੰਨੇ ਨਾਲ ਨੀ ਬੋਲਣਾ, ਪੋਲਾ ਨੀ ਬੋਲਣਾ, ਉਚਾਰਨ ਕਰਨਾ ਡੱਖਣਾ। ਹੱਠ ਮਜਾਹੂ ਮਾ ਪਿਰੀ, ਇਹ ਹੱਠ ਪੋਲਾ ਹੀ ਬੋਲਣਾ, ਹੱਠ ਮਜਾਹੂ ਮਾ ਪਿਰੀ। ਜਿਹੜਾ ਪਾਠ ਹੈ ਨਾ ਇਹ ਸੰਬੰਧਕ ਪਾਠ ਹੈ, ਇੱਥੇ ਮਾ ਪਿਰੀ ਨੀ ਕਹਿਣਾ, ਬਿੰਦੀ ਤੋਂ ਰਹਿਤ ਹੀ, ਨਾਸਕੀ ਉਚਾਰਨ ਤੋਂ ਰਹਿਤ ਬੋਲਣਾ ਮਾ ਪਿਰੀ। ਹੱਠ ਮਜਾਹੂ ਮਾ ਪਿਰੀ, ਪੱਸੇ ਕਿਉ ਦੀਦਾਰ, ਪੱਸੇ ਕਿਉ ਦੀਦਾਰ, ਸੰਤ ਸਰਣਾਈ ਲੱਭਣੇ, ਨਾਨਕ ਪ੍ਰਾਣ ਆਧਾਰ, ਛੰਤ ਚਰਨ ਕਮਲ ਸਿਉ ਪ੍ਰੀਤ, ਰੀਤ ਸੰਤਨ ਮਨ ਆਵਾਏ ਜੀਉ। ਆਏ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ, ਚਰਨ ਕਮਲ ਸਿਉ ਪ੍ਰੀਤ ਇੱਥੇ ਵਿਸਰਾਮ ਲਾਉਣਾ ਹੈ, ਰੀਤ ਇੱਥੇ ਯਮਕ ਲਾ ਦੇਣੀ ਹੈ, ਰੀਤ ਸੰਤਨ ਮਨ ਆਵਾਏ ਜੀਉ। ਦੁਤੀਆ ਭਾਉ ਵਿਪਰੀਤ, ਅਨੀਤ ਦਾਸਾਂ ਨਹਿ ਭਾਵੇ ਜੀਉ। ਇਹ ਵੀ ਦੁਤੀਆ ਭਾਉ ਵਿਪਰੀਤ ਇੱਥੇ ਵਿਸਰਾਮ ਲਾਉਣਾ ਹੈ, ਅਨੀਤ ਇੱਥੇ ਯਮਕ ਲਾ ਦੇਣੀ ਹੈ, ਅਨੀਤ ਦਾਸਾ ਨਹਿ ਭਾਵੇ ਜੀਉ। ਦਾਸਾ ਨਹਿ ਭਾਵੇ ਬਿਨ ਦਰਸਾਵੇ, ਇੱਕ ਖੇਨ ਧੀਰਜ ਕਿਉ ਕਰੈ, ਨਾਮ ਵਿਹੂਣਾ ਤਨ ਮਨ ਹੀਣਾ, ਜਲ ਬਿਨ ਮਛਲੀ ਜਿਉ ਮਰੈ, ਮਿਲ ਮੇਰੇ ਪਿਆਰੇ ਪ੍ਰਾਣ ਆਧਾਰੇ, ਗੁਣ ਸਾਧ ਸੰਗ ਮਿਲ ਗਾਵੇ, ਨਾਨਕ ਕੇ ਸਵਾਮੀ ਧਾਰ ਅਨੁਗ੍ਰਹ। ਹਾਂਜੀ ਅਨੁਗ੍ਰਹ ਇਹ ਕੱਸ ਕੇ ਹੀ ਉਚਾਰਨ ਕਰਨਾ ਹੈ, ਨਾਨਕ ਕੇ ਸਵਾਮੀ ਧਾਰ ਅਨੁਗ੍ਰਹ।
ਮਨ ਤਨ ਅੰਕ ਸਮਾਵੇ ਡੱਖਣਾ ਸੋਹੰਦੜ ਹਬ ਠਾਇ ਕੋਇ ਨਾ ਦਿਸਾ ਦੂਜੜੋ ਸੋਹੰਦੜੋ ਹਬ ਠਾਇ ਇੱਥੇ ਵਿਸਰਾਮ ਕੋਇ ਨਾ ਦਿਸਾ ਦੂਜੜੋ ਖੁੱਲੜੇ ਕਪਾਟ ਨਾਨਕ ਸਤਿਗੁਰ ਭੇਟ ਤੇ ਛੰਤ ਤੇਰੇ ਬਚਨ ਅਨੂਪ ਅਪਾਰ ਸੰਤਨ ਆਧਾਰ ਇੱਥੇ ਵਿਸਰਾਮ ਲਾਉਣਾ ਠਮਕ ਤੇ ਥੋੜਾ ਜਿਹਾ ਠਹਿਰਾ ਹੀ ਦੇਣਾ ਵਿਸਰਾਮ ਤੇ ਜਿਆਦਾ ਰੁਕਣਾ ਤੇਰੇ ਬਚਨ ਅਨੂਪ ਅਪਾਰ ਸੰਤਨ ਆਧਾਰ ਤੇਰੇ ਬਚਨ ਅਨੂਪ ਅਪਾਰ ਸੰਤਨ ਆਧਾਰ ਬਾਣੀ ਵਿਚਾਰੀ ਜੀਉ ਸਿਮਰਤ ਸਾਸ ਗਿਰਾਸ ਪੂਰਨ ਵਿਸਵਾਸ ਕਿਉ ਮਨ ਵਿਸਾਰੀਐ ਜੀਉ ਇਹ ਵੀ ਧਿਆਨ ਨਾਲ ਸਿਮਰਤ ਸਾਸ ਗਿਰਾਸ ਪੂਰਨ ਵਿਸਵਾਸ ਇਹ ਵਿਸਵਾਸ ਐੜੇ ਨਾਲ ਹੀ ਉਚਾਰਨ ਕਰਨਾ ਵਿਸਵਾਸ ਨਹੀਂ ਕਹਿ ਦੇਣਾ ਇੱਥੇ ਵਿਸਰਾਮ ਹੈ ਕਿਉ ਮਨੋ ਵਿਸਾਰੀਐ ਜੀਉ ਇਹ ਵਿਸਾਰੀਐ ਸਿਹਾਰੀ ਨਾਲ ਉਚਾਰਨ ਕਰਨਾ ਬੇਸਾਰੀਐ ਨਹੀਂ ਕਹਿ ਦੇਣਾ ਲਾ ਲਾ ਕੇ ਸਿਹਾਰੀ ਨਾਲ ਉਚਾਰਨ ਕਰਨਾ ਕਿਉ ਮਨੋ ਬੇਸਾਰੀਐ ਨਿਮਖ ਨਹੀਂ ਤਾਰੀਐ ਇੱਥੇ ਬੇਸਾਰੀਐ ਦੀਰਘ ਲਾਂ ਦੇ ਨਾਲ ਉਚਾਰਨ ਕਰਨਾ ਹੈ ਕਿਉ ਮਨੋ ਬੇਸਾਰੀਐ ਨਿਮਖ ਨਹੀਂ ਤਾਰੀਐ ਕਿਉ ਮਨੋ ਬੇਸਾਰੀਐ ਨਿਮਖ ਨਹੀਂ ਤਾਰੀਐ ਗੁਣਵੰਤ ਪ੍ਰਾਣ ਹਮਾਰੇ ਮਨ ਬਾਂਛਤ ਫਲ ਦੇਤ ਹੈ ਸਵਾਮੀ ਮਨ ਬਾਂਛਤ ਫਲ ਦੇਤ ਹੈ ਸਵਾਮੀ ਮਨ ਬਾਂਛਤ ਫਲ ਦੇਤ ਹੈ ਸਵਾਮੀ ਜੀ ਕੀ ਬਿਰਥਾ ਸਾਰੇ ਅਨਾਥ ਕੇ ਨਾਥੇ ਸਰਬ ਕੈ ਸਾਥੇ ਜਪ ਜੂਐ ਜਨਮ ਨਾ ਹਾਰੀਐ ਹਾਂਜੀ ਇਹ ਜਪ ਜੂਐ ਨੀ ਕਹਿ ਦੇਣਾ ਜਪ ਜੂਐ ਜਨਮ ਨਾ ਹਾਰੀਐ ਨਾਨਕ ਕੀ ਬੇਨੰਤੀ ਪ੍ਰਭ ਪਹਿ ਕਿਰਪਾ ਕਰ ਭਵ ਜਲ ਤਾਰੀਐ ਦੱਖਣਾ ਧੂੜੀ ਮੱਜਣ ਸਾਧਖੇ ਸਾਈ ਥੀਏ ਕਿਰਪਾਲ ਹਾਂਜੀ ਸਾਈ ਉਚਾਰਨ ਕਰਨਾ ਇੱਥੇ ਸਾਈ ਨੀ ਕਹਿ ਦੇਣਾ ਸਾਈ ਦੋ ਬਿੰਦੀਆਂ ਨੀ ਲਾਉਣੀਆਂ ਸਾਈ ਦਾ ਅਰਥ ਹੁੰਦਾ ਵਾਹਿਗੁਰੂ ਪਰਮੇਸ਼ਰ ਤੇ ਸਾਈ ਦਾ ਅਰਥ ਹੁੰਦਾ ਉਹ ਕੌਣ ਹੈ ਉਹ ਵੀ ਤਾਂ ਵਾਹਿਗੁਰੂ ਹੀ ਹੈ ਯਾਨੀ ਅਰਥ ਵਾਹਿਗੁਰੂ ਵੱਲ ਹੀ ਜਾਵੇਗਾ ਹੈ ਸਾਈ ਦਾ ਅਰਥ ਵਾਹਿਗੁਰੂ ਹੀ ਹੈ ਲੱਦੇ ਹੱਬੇ ਥੋਕੜੇ ਨਾਨਕ ਹਰ ਧਨ ਮਾਲ ਛੰਤ ਸੁੰਦਰ ਸਵਾਮੀ ਧਾਮ ਭਗਤ ਵਿਸਰਾਮ ਇੱਥੇ ਵਿਸਰਾਮ ਲਾਉਣਾ ਸੁੰਦਰ ਸਵਾਮੀ ਧਾਮ ਭਗਤ ਵਿਸਰਾਮ ਸੁੰਦਰ ਸਵਾਮੀ ਧਾਮ ਭਗਤ ਵਿਸਰਾਮ ਆਸਾ ਲਗ ਜੀਵ ਤੇ ਜੀਵ ਇਹਨਾਂ ਜੀਵ ਪਦ ਨਖੇਰ ਕੇ ਪੜਨਾ ਆਸਾ ਲਗ ਜੀਵ ਤੇ ਜੀਉ ਜਿੰਨੇ ਵੀ ਆਉਣਗੇ ਜੀਉ ਪਦ ਆਸਾ ਲਗ ਜੀਵ ਤੇ ਜੀਉ ਮਨ ਤਣੇ ਗਲਤਾਨ ਸਿਮਰਤ ਪ੍ਰਭ ਨਾਮ ਹਰ ਅੰਮ੍ਰਿਤ ਪੀਵ ਤੇ ਜੀਉ ਹਾਂਜੀ ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਮਨ ਤਣੇ ਗਲਤਾਨ ਸਿਮਰਤ ਪ੍ਰਭ ਨਾਮ ਇੱਥੇ ਵਿਸਰਾਮ ਹੈ ਹਰ ਅੰਮ੍ਰਿਤ ਪੀਵ ਤੇ ਜੀਉ ਅੰਮ੍ਰਿਤ ਹਰ ਪੀਵ ਤੇ ਸਦਾ ਥਿਰ ਥੀਵ ਤੇ ਬਿਖੈ ਬਣ ਫੀਕਾ ਜਾਣਿਆ ਹਾਂ ਬਾਣ ਪੋਲਾ ਹੀ ਉਚਾਰਨ ਕਰਨਾ ਬਿਖੈ ਬਾਣ ਫੀਕਾ ਜਾਣਿਆ ਭੈ ਕਿਰਪਾਲ ਗੋਪਾਲ ਪ੍ਰਭ ਮੇਰੇ ਸਾਧ ਸੰਗਤ ਨਿਧ ਮਾਨਿਆ
ਸਰਬ ਸੋ ਸੁਖ ਆਨੰਦ ਘਨ ਪਿਆਰੇ। ਹਾਂ, ਸਰਬ ਸੋ ਸੁਖ ਆਨੰਦ ਘਨ ਪਿਆਰੇ, ਇਹਨੂੰ ਘਨ ਨੀ ਕਹਿ ਦੇਣਾ, ਪੂਲਾ ਹੀ ਘਨ ਪਿਆਰੇ। ਹਰ ਰਤਨ ਮਾਨ ਅੰਤਰ ਸੀਵਤੇ, ਇੱਕ ਤਿਲ ਨਹੀਂ ਵਿਸਰੈ ਪ੍ਰਾਣ ਆਧਾਰਾ। ਆਧਾਰਾ, ਇਹ ਐੜੇ ਕੰਨਾਂ ਵੀ ਲੱਗਿਆ ਹੋਇਆ, ਆਮ ਜ਼ਿਆਦਾ ਆਧਾਰਾ ਹੀ ਆਉਂਦਾ। ਐੜੇ ਕੰਨਾਂ ਦੀਰਘ ਮਾਤਰਾ ਹੈ, ਧਿਆਨ ਨਾਲ ਉਚਾਰਨ ਕਰਨਾ, ਇੱਕ ਤਿਲ ਨਹੀਂ ਵਿਸਰੈ ਪ੍ਰਾਣ ਆਧਾਰਾ। ਇੱਕ ਤਿਲ ਨਹੀਂ ਵਿਸਰੈ ਪ੍ਰਾਣ ਆਧਾਰਾ, ਜਪ ਜਪ ਨਾਨਕ ਜੀਵ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।